तो मोहाली दे विच किसानां दा तीन दिनां च धरना चल रहा, अज तीसरा दिन है। राजपाल नूं मुलाकात करन दे लई किसानां दे इक वफद ने जाना है, ते उहनां दे विचों ही इक किसान आगू साडे नाल ने अज भारतीय किसान यूनियन एकता उगराहां दे प्रधान जोगिंदर सिंह उगराहां उहनां दे नाल गलबात करदे आं। उगराहां साहब, की रणनीति है राजपाल नूं मिलन जाना है, सिर्फ मंग पत्र देना है जां कोई होर गलबात भी करोगे? क्योंकि किसान जदों भी किसानां दी कोई मंग हुंदी है तां उहनां नूं हर वार धरना ही लाउणा पैंदा, धरना लगा के ही क्यों मन्ना मंगा जिहड़ियां ने ओह मन्नियां जांदियां ने। इस बारे की गलबात राजपाल दे नाल हुण होएगी? इह समाजिक रवायत है, कहिंदे हुंदे ने वी जे बच्चा ना रोवे तां मां वी उहनूं दुध नहीं चंघाउंदी। इस तरह दी समाजिक रवायत दे मुताबिक जदों किसे नूं तकलीफ हुंदी है ਤਾਂ ਜੇ ਉਹ ਸਰਕਾਰ ਨੂੰ ਬੇਨਤੀ ਕਰੇ ਵੀ ਸਾਡਾ ਮਸਲਾ ਹੱਲ ਕਰ ਦਿਓ ਜੀ, ਸਾਡੀਆਂ ਆਹ ਮੰਗਾਂ ਨੇ, ਸਾਡੀਆਂ ਮੰਗਾਂ ਪੂਰੀਆਂ ਕਰ ਦਿਓ, ਕਦੇ ਸਰਕਾਰ ਨੇ ਸੁਣੀਆਂ ਨਹੀਂ। ਸਰਕਾਰ ਵੀ ਇਹ ਕਹਿੰਦੀ ਆ, ਪੋਲੀਟਿਕਸਾਂ ਦਾ ਵੀ ਇਹ ਹੈ ਵੀ ਤੁਸੀਂ ਯਾਰ ਕੁਛ ਨਾ ਕੁਛ ਕਰੋ ਤਾਂ ਸਰਕਾਰ ਤੁਹਾਡੀ ਸੁਣੋ। ਹੁਣ ਕੁਛ ਨਾ ਕੁਛ ਕਰਕੇ ਇਕੱਠੇ ਹੋ ਕੇ ਲੋਕਾਂ ਨੂੰ ਆਉਣਾ ਪੈਂਦਾ, ਕਦੇ ਸੜਕ 'ਤੇ ਬਹਾ ਦਿੰਦੇ ਨੇ, ਕਦੇ ਘੇਰ ਲੈਂਦੇ ਨੇ, ਕਦੇ ਜੇਲ੍ਹਾਂ 'ਚ ਬੰਦ ਕਰ ਦਿੰਦੇ ਨੇ, ਕਦੇ ਸੁਣ ਲੈਂਦੇ ਨੇ, ਕਦੇ ਨਹੀਂ ਸੁਣਦੇ। ਉਸ ਤਰ੍ਹਾਂ ਦੀ ਰਵਾਇਤ ਧੁਰੀ ਆਉਂਦੀ ਹੈ, ਉਹਦੇ ਮੁਤਾਬਕ ਅਸੀਂ ਵੀ ਇਹ ਸੋਚਿਆ ਵੀ ਜਿਹੜੀਆਂ ਦਿੱਲੀ ਮੋਰਚੇ ਦੀਆਂ ਮੰਗਾਂ ਨੇ ਉਹ ਵੀ ਤਾਂ ਜੇ ਕਿਸਾਨ ਇਕੱਠੇ ਹੋ ਕੇ ਦਿੱਲੀ ਦੇ ਵਿਚਾਰੇ ਪਾਸੋਂ ਸੜਕਾਂ ਤੋਂ ਨਾ ਘੇਰਦੇ, ਸ਼ਾਇਦ ਮੋਦੀ ਹਕੂਮਤ ਆਪਣੇ ਫੈਸਲੇ ਤੋਂ ਵਾਪਸ ਨਾ ਮੁੜਦੀ। ਇਸ ਕਰਕੇ ਉਹਨੂੰ ਬੜਾ ਲੋਕਾਂ ਨੇ ਸਮਰਥਨ ਦਿੱਤਾ, ਪਰ ਉਹਦੇ ਨਾਲ ਜੁੜਵੀਆਂ ਜਿਹੜੀਆਂ ਮੰਗਾਂ ਚਾਰ ਰਹਿ ਰਹੀਆਂ ਨੇ ਉਹ ਹੁਣ ਤੱਕ ਕੇਂਦਰ ਸਰਕਾਰ ਉਹਨਾਂ ਨੂੰ ਗੌਲਿਆ ਨਹੀਂ, ਅਤੇ ਕੇਂਦਰ ਸਰਕਾਰ ਨੇ ਮੁੜ ਕੇ 24 ਦੀਆਂ ਵੋਟਾਂ ਦੇ ਵਿੱਚ ਫੇਰ ਸੱਤਾ ਕਬਜ ਕਰਨ ਦਾ ਦਾਅਵਾ ਕਰ ਰਹੀ ਹੈ ਹੋਈ ਕੇਂਦਰ ਸਰਕਾਰ। ਉਹ ਸਰਕਾਰ ਨੂੰ ਲੋਕਾਂ ਤੱਕ ਲੈ ਕੇ ਜਾਣ ਦੀ ਉਹਦੀਆਂ ਗੱਲਾਂ ਜੇ ਜੀ, ਸੰਯੁਕਤ ਮੋਰਚੇ ਵੱਲੋਂ ਅੱਜ ਪੂਰੇ ਭਾਰਤ ਦੀਆਂ ਰਾਜਧਾਨੀਆਂ ਵਿੱਚ 3 ਦਿਨ ਦਾ ਮੋਰਚਾ ਤੀਜੇ ਦਿਨ 'ਚ ਪਹੁੰਚਿਆ ਹੋਇਆ, 24-25 ਥਾਂ 'ਤੇ ਇਹ ਧਰਨੇ ਚੱਲ ਰਹੇ ਆ। ਹੁਣ ਤੱਕ ਇਹ 3 ਦਿਨਾਂ ਦੇ ਨੇ, ਇਹਨੂੰ ਅੱਗੇ ਵਾਧਾ ਘਾਟਾ ਕੋਈ ਹੋਵੇ ਤਾਂ ਕਹਿ ਨਹੀਂ ਸਕਦੇ, ਪਰ ਇਹਦੇ ਸੰਬੰਧ ਦੇ ਵਿੱਚ ਅਸੀਂ ਗਵਰਨਰ ਨੂੰ ਮੰਗ ਪੱਤਰ ਦੇਣ ਦਾ ਸੱਦਾ ਆ ਗਿਆ। ਸੋ 11:40 'ਤੇ ਗਵਰਨਰ ਨੇ ਬੈਠਣਾ ਸਾਡੇ ਨਾਲ ਗੱਲਬਾਤ 'ਚ, ਸਾਡੀ ਟੀਮ ਗਈ ਹੋਈ ਹੈ। ਉਹਦੇ 'ਚੋਂ ਕੀ ਚਿੱਟਾ ਨਿਕਲਦਾ, ਕੀ ਗੱਲ ਹੋ ਗਈ, ਉਹ ਅਸੀਂ ਤੁਹਾਨੂੰ ਵੀ ਦੱਸਾਂਗੇ ਇਸ ਸਟੇਜ 'ਤੇ। ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਨਾਲ ਕਿਸ ਤਰੀਕੇ ਗੱਲ ਹੋਏਗੀ? ਕਿਉਂਕਿ ਰਾਜਪਾਲ ਨੂੰ ਤੁਸੀਂ ਮੰਗ ਪੱਤਰ ਸੌਂਪ ਦੋਗੇ, ਉਸ ਤੋਂ ਬਾਅਦ ਸਭ ਦੀਆਂ ਨਿਗਾਹਾਂ ਇਸ ਚੀਜ਼ ਤੇ ਟਿਕੀਆਂ ਹੋਈਆਂ ਨੇ ਕਿ ਧਰਨਾ ਅੱਗੇ ਕੰਟੀਨਿਊ ਹੋਏਗਾ ਜਾਂ ਨਹੀਂ, ਉਸ ਨੂੰ ਲੈ ਕੇ ਫਿਰ ਫਿਲਹਾਲ ਕੀ ਰਣਨੀਤੀ ਬਣਾਈ ਗਈ ਹੈ? ਦੇਖੋ, ਪੰਜਾਬ ਦੀਆਂ ਮੰਗਾਂ ਬਹੁਤ ਰੜਕਵੀਆਂ ਮੰਗਾਂ ਨੇ। ਗੰਨੇ ਵਾਲੀ ਮੰਗ ਪਈ ਹੈ, ਕੁਦਰਤੀ ਆਫਤਾਂ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ, ਜਿਹੜਾ ਹੜਾਂ ਨਾਲ ਉਹਦਾ ਗੜੇਮਾਰੀ ਦਾ ਪਿਆ, ਸੁੰਡੀ ਦਾ ਮਾਮਲਾ ਪਿਆ, ਕਰਜ਼ੇ ਦੇ ਸਤਾਏ ਹੋਏ ਨੇ ਲੋਕ, ਨਸ਼ਿਆਂ ਨੇ ਸਤਾ ਰੱਖੇ ਨੇ ਲੋਕ, ਜਾਣੀ ਬਹੁਤ ਸਾਰੀਆਂ ਮੰਗਾਂ ਨੇ। ਵਨ ਟਾਈਮ ਹੁਣ ਕਰਜ਼ਾ ਦੀ ਜਿਹੜੀ ਨਬਾਰਡ ਵਾਲੇ ਆ ਉਹ ਵਨ ਟਾਈਮ ਸੈਟਲਮੈਂਟ ਦੀ ਸਕੀਮ ਨਹੀਂ ਲਾਗੂ ਕਰਦੇ, ਐਂ ਬਹੁਤ ਸਾਰੀਆਂ ਪੰਜਾਬ ਵਾਲੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਨਾਲ ਜੁੜੀਆਂ ਹੋਈਆਂ ਨੇ ਉਹ ਬਹੁਤ ਰੜਕਵੀਆਂ ਨੇ। ਉਹਨਾਂ 'ਤੇ ਅਸੀਂ ਜਥੇਬੰਦੀਆਂ 'ਚ ਵਿਚਾਰ ਕੀਤੀ ਆ, ਉਹਦੇ 'ਤੇ ਅਸੀਂ ਸੋਚਦੇ ਹਾਂ ਵੀ ਪੰਜਾਬ ਸਰਕਾਰ ਦੇ ਨਾਲ ਜੇ ਕੋਈ ਮੰਗ ਪੱਤਰ ਦੇ ਰੂਪ 'ਚ ਕੁਛ ਕਰਨਾ ਤਾਂ ਪੰਜਾਬ ਸਰਕਾਰ ਨੂੰ ਭੇਜਾਇਆ ਜਾ ਸਕਦਾ ਮੰਗ ਪੱਤਰ, ਪਰ ਇਹਦੇ 'ਤੇ ਵੱਖਰਾ ਅੰਦੋਲਨ ਆਪਾਂ ਨੂੰ ਕਰਨਾ ਚਾਹੀਦਾ। ਸਾਨੂੰ ਸੂਬੇ ਨੂੰ, ਸੂਬੇ ਵਾਲੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਮੁੱਖ ਮੰਤਰੀ ਦੇ ਖਿਲਾਫ ਕੋਈ ਵੱਡਾ ਅੰਦੋਲਨ ਛੇੜਨਾ ਚਾਹੀਦਾ, ਅਤੇ ਉਹਦੇ 'ਤੇ ਕੋਈ ਰੜਕ ਪਵੇ ਜਿਹੜੀ ਸਰਕਾਰ ਨੂੰ ਝੁਕਾ ਕੇ ਮੰਗਾਂ ਮਨਵਾ ਕੇ ਉੱਠਣਾ ਚਾਹੀਦਾ। ਨਹੀਂ ਫਿਰ ਅੱਜ ਇਹ ਧਰਨਾ ਅੱਜ ਖਤਮ ਹੋਏਗਾ ਇੱਥੋਂ? ਨਹੀਂ, ਅਜੇ ਤੱਕ ਤਾਂ 3 ਦਿਨ ਦਾ ਪ੍ਰੋਗਰਾਮ ਅਸੀਂ ਕਹਿ ਸਕਦੇ ਹਾਂ ਵੀ 28 ਤੱਕ ਦਾ ਹੀ ਹੈ ਇਹ, ਕਿਉਂਕਿ ਅਜੇ ਕੋਈ ਇਹੋ ਜਿਹਾ ਹਾਲਤ ਨਹੀਂ ਬਣੀ ਵੀ ਇਹਦੇ 'ਚ ਕੋਈ ਤਬਦੀਲੀ ਹੋਣ ਦੀ ਕੋਈ ਸੰਭਾਵਨਾ ਲੱਗਦੀ ਹੈ, ਇਹ ਹੈ ਨਹੀਂ। ਜੇ ਕੋਈ ਆ ਗਈ ਤਾਂ ਉਹ ਤੁਹਾਨੂੰ ਵੀ ਦੱਸਾਂਗੇ ਅਸੀਂ ਸਟੇਜ ਤੋਂ ਵੀ। ਫਿਰ ਜੇ ਮੰਗ ਪੱਤਰ ਆਪਾਂ ਰਾਜਪਾਲ ਨੂੰ ਇੱਕ ਮੰਗ ਪੱਤਰ ਹੀ ਦੇਣਾ ਸੀ, ਫਿਰ ਉਹ ਐਵੇਂ ਵੀ ਤਾਂ ਹੋ ਸਕਦਾ ਸੀ ਕਿ ਕਿਸਾਨਾਂ ਦਾ ਇੱਕ ਵਫਦ ਜਾ ਕੇ ਰਾਜਪਾਲ ਨੂੰ ਮੰਗ ਪੱਤਰ ਦੇ ਦਿੰਦਾ, ਉਹ ਇਹ ਧਰਨਾ ਲਾਉਣ ਦਾ ਫਿਰ ਇੱਕ ਮੰਗ ਪੱਤਰ ਦੇਣਾ, ਇਹ ਤੁਹਾਨੂੰ ਕਿੰਨਾ ਕੁ ਮਤਲਬ ਐਵੇਂ ਲੱਗਦਾ ਕਿ ਵੀ ਇੱਕ ਧਰਨਾ ਲਗਾ ਕੇ ਅਸੀਂ ਸਿਰਫ ਇੱਕ ਮੰਗ ਪੱਤਰ ਦੇ ਕੇ ਵਾਪਸ ਚਲ ਜਾਵਾਂਗੇ? ਦੇਖੋ ਬੇਟੇ, ਤੁਸੀਂ ਵੀ ਜਾਣਦੇ ਹੋ ਜੇ ਕਿਸੇ ਨੂੰ ਵਿਆਹ ਦੇ ਵਿੱਚ ਬੁਲਾਉਣਾ ਹੋਵੇ ਇਹ ਕਿੱਥੇ ਇੱਕ ਬੰਦਾ ਜਾਵੇ, ਕਿੱਥੇ 10 ਬੰਦੇ ਇਕੱਠੇ ਹੋ ਕੇ ਜਾਣ, ਪਰਿਵਾਰ ਨੂੰ ਕਹਿਣ ਵੀ ਸਾਰਾ ਪਰਿਵਾਰ ਸਮੇਤ ਆਇਓ। ਜੇ ਉਹ ਪਰਿਵਾਰ 'ਤੇ ਫਿਰ ਦਾਅ ਬਣ ਜਾਂਦੇ ਵੀ ਸਾਡੇ ਹੇਜ ਨਾਲ ਸਾਰਾ ਪਰਿਵਾਰ ਆਇਆ ਵੀ ਜਾਣਾ ਚਾਹੀਦਾ ਜ਼ਰੂਰੀ। ਹੁਣ ਜੇ ਮੰਗ ਪੱਤਰ ਸਾਡੇ 4 ਬੰਦੇ ਦੇ ਕੇ ਜਾਣਗੇ ਗਵਰਨਰ ਨੂੰ, ਤਾਂ ਗਵਰਨਰ ਨੂੰ ਕਹੂਗਾ ਲੋਕਾਂ ਦੀ ਤਕਲੀਫ ਨਹੀਂ ਹੈ, ਗਵਰਨਰ ਦੇ ਦਿਮਾਗ 'ਤੇ ਆਊਗੀ ਵੀ ਆਹ 4 ਬੰਦਿਆਂ ਦੀ ਤਕਲੀਫ ਹੈ, ਯਾਰ ਇਹਨਾਂ ਨੂੰ ਟਾਲ ਦਿਓ, ਜੇ ਮੰਗ ਪੱਤਰ ਦੇਣਾ ਚਾਹੁੰਦੇ ਨੇ ਲੈ ਲਓ। ਅਸੀਂ ਤਾਂ ਇਹ ਕਹਿੰਦੇ ਵੀ ਜਿਹੜੀਆਂ ਮੰਗਾਂ 'ਤੇ ਅਸੀਂ ਆਏ ਹਾਂ ਇਹ ਸਾਡੇ ਇਕੱਲਿਆਂ ਦੀਆਂ ਨਹੀਂ, ਇਹ ਪੰਜਾਬ ਦੀਆਂ ਇੰਨੀਆਂ ਜਥੇਬੰਦੀਆਂ ਨੇ, ਇੰਨੇ ਹਜ਼ਾਰ ਇੰਨੇ ਲੱਖ ਲੋਕ ਨੇ ਜਿਹੜੇ ਇਹਨਾਂ ਮੰਗਾਂ ਤੋਂ ਪੀੜਿਤ ਨੇ, ਇਹ ਸੁਣਾਉਣ ਵਾਸਤੇ ਆਏ ਹਾਂ। ਜੇ 24 ਸਟੇਟਾਂ ਦੇ ਵਿੱਚ ਕਿਸਾਨ ਬੈਠੇ ਨੇ ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਭਾਰਤ ਦੇ ਕਿਸਾਨਾਂ ਦੀਆਂ ਮੰਗਾਂ ਨੇ, ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਨਹੀਂ, ਇਹ ਸੁਣਾਉਣੀ ਕਰਨ ਵਾਸਤੇ ਆਏ ਹਾਂ। ਇਸ ਕਰਕੇ ਇਹ ਜ਼ਰੂਰੀ ਹੈ ਕਿ ਇਹ ਵੱਡੇ ਇਕੱਠ ਹਿੰਦੁਸਤਾਨ ਦੀਆਂ ਸਾਰੀਆਂ ਰਾਜਧਾਨੀਆਂ ਦੇ ਹੋ ਕੇ ਸਟੇਟ ਕੋਲ ਮੰਗ ਪੱਤਰ ਪਹੁੰਚਣਾ,
ਇਹਦੀ ਵੱਖਰੀ ਕਿਸਮ ਦੀ ਅਹਿਮੀਅਤ एमएसपी मेन मुद्दा थोड़ा इस धरने का भी एमएसपी नू लेके तुसी राजपाल नू मंग पत्र जरूर सौंप दोगे पर की थोनू लगता है राजपाल एमएसपी का मुद्दा केंद्र सरकार दे कोल उस हिसाब दे नाल चुक सकणगे जिवें ओ चुकिया जाना चाहिए देखो वो तो हुण राजपाल साहब की मर्जी है वो केंद्र सरकार कोल इहनू किस रूप च रखदे ने साडा मंग पत्र हूब अपने तौर ते कोई व्याख्या करदे ने आप लिखदे ने कुछ केंद्र सरकार कोल पहुंचदे केंद्र दा की करदी है विशा केंद्र दा है साडा काम इन्ने ही है भी असी आपकी आवाज केंद्र तक समूह रूप च मंग पत्र एक नहीं ना जाना केंद्र कोले अज ये सारिया स्टेटा के मंग पत्र उन्होंने कोले आने हैं वो तो समूह रूप चो की विचारते हैं ये की फैसला ने तो देखण वो असी तो लोगों को दसांगे भी आप गए से इकट्ठे होकर भाई मंग पत्र दे आए सरकार ने साडी गल नहीं सुनी फिर तैयार हो फिर आवांगे देखो ये प्रचार एक बार 84 च भी चलिया जो गवर्नर घेरिया है गवर्नर तो बाद प्रचार हो गया भी जे 84 च दो दिन होर बह जाते पंजाब केंद्र सरकार सारिया गल्लां मन जाती अणजाण बंदियां दा चलाया होया नारा है लीडरशिप नूं बदनाम करन दा नारा है इसे तरह की गल इधर प्रचलित हुई है भी जे कि दिल्ली के मोर्चे दे विच कानून रद्द हो गए सी मोर्चा जे दो क दिन होर ठाके ना आउंदे तां एमएसपी का गरंटी कानून बन जाता यह एड्डी सौखी गल हैगी है पहला कितो इकोनॉमिक माहर ने जिहड़े जिहड़े इकोनॉमी नूं चंगी तरह पढ़ते ने जानते ने उन्हां नूं इह गल दा पता है भी एमएसपी सारिया फसलों से सारिया स्टेटा दे विच देना ते इहदा कानून बनाउणा यह बहुत बड़ी लड़ाई है ऐ नहीं भी तुसी एक दिन दे जा चार दिन दे जा दो महीने चार महीने बह के जितोगे इहदे वास्ते जिहड़े समर्थन की लोड़ है इन्नी जनता साडे कोल उदों भी नहीं सी ते हुण भी नहीं इस करके ये लड़ाई नूं लोकां दे विच लैके जाओ जदों इन्हां च रड़क पई तां सरकार ते दबाव पऊगा यह मनाई जा सकदी है यह जीती जा सकदी है मंग वाजब है मंग ते लड़ना चाहिए ते समा लगूगा जी ਬਹੁਤ ਸ਼ੁਕਰੀਆ ਤੇ ਸਨ ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਜਿਨ੍ਹਾਂ ਕਿਹਾ ਕਿ ਰਾਜਪਾਲ ਨੂੰ ਅੱਜ ਇੱਕ ਵਫਦ ਮਿਲਣ ਲਈ ਗਿਆ ਹੋਇਆ ਹੈ ਰਾਜਪਾਲ ਨੂੰ ਮੰਗ ਪੱਤਰ ਸੌਂਪਿਆ ਜਾਏਗਾ ਪਰ ਐਮਐਸਪੀ ਨੂੰ ਲੈ ਕੇ ਇਹ ਸੰਘਰਸ਼ ਅੱਗੇ ਵੀ ਇਸੇ ਤਰੀਕੇ ਜਾਰੀ ਰਹੇਗਾ ਪਰ ਵੱਡੀ ਗੱਲ ਇਹ ਅੱਜ ਵਾਲਾ ਧਰਨਾ ਜਿਹੜਾ ਇੱਥੇ ਲੱਗਿਆ ਹੋਇਆ ਤਿੰਨ ਦਿਨਾਂ ਦਾ ਮੋਹਾਲੀ ਜਾਂ ਪੰਚਕੂਲਾ ਵੱਖ ਵੱਖ ਥਾਵਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਤਿੰਨ ਦਿਨਾਂ ਉਹ ਸ਼ਾਇਦ ਅੱਜ ਖਤਮ ਹੋ ਸਕਦਾ ਹੈ ਇਸ ਦੇ ਪੱਖ ਦੇ ਵਿੱਚ ਬੋਲਦੇ ਨਜ਼ਰ ਆਏ ਨੇ ਜੋਗਿੰਦਰ ਸਿੰਘ ਉਗਰਾਹਾਂ ਵੀਡੀਓ ਜਰਨਲਿਸਟ ਹਰਵਿੰਦਰ ਸਿੰਘ ਦੇ ਨਾਲ ਮੈਂ ਨਵਜੋਤ ਕੌਰ ਮੋਹਾਲੀ